ਜਿਹੜੀ ਵੀ ਤੁਹਾਨੂੰ ਫੋਨ ਕਾਲ ਹੈ ਜਾਂ ਟੈਕਸਟ ਮੈਸੇਜ ਹੈ ਉਹ ਸਕੈਮ ਹੈ ਜਾਂ ਹੋ ਸਕਦੀ ਹੈ। ਅਰਜੈਂਸੀ ਦੀ ਗੱਲ ਹੁੰਦੀ ਹੈ ਕਿ ਉਹਨਾਂ ਨੇ ਕਹਿਣਾ ਹੁਣੀ ਤੁਹਾਨੂੰ ਕਰਨਾ ਪੈਣਾ, ਹੁਣੀ ਪੈਸੇ ਭੇਜਣੇ ਪੈਣੇ ਜਾਂ ਹੁਣੀ ਬੈਂਕ ਜਾ ਕੇ ਜਾਂ ਸਟੋਰ ਜਾ ਕੇ ਗਿਫਟ ਕਾਰਡ ਹੁਣੀ ਮਤਲਬ ਸਾਰਾ ਕੁਝ, ਨਹੀਂ ਤਾਂ ਨਤੀਜਾ ਮਾੜਾ ਹੋਊਗਾ। ਐਂਡ ਨੈਕਸਟ ਥਿੰਗ ਇਜ਼ ਥ੍ਰੈਟ। ਫੇਸਬੁੱਕ ਮਾਰਕੀਟ ਪਲੇਸ, ਨਾਟ ਓਨਲੀ ਫੇਸਬੁੱਕ, ਅਦਰ KGG ਵੀ ਸਕੈਮਸ, KGG 'ਤੇ ਵੀ ਸਕੈਮਸ ਕਾਫੀ ਹੁੰਦੇ ਨੇ। ਇਹਨਾਂ ਦੇ ਕਾਫੀ ਪ੍ਰਕਾਰ ਦੇ ਸਕੈਮਸ ਨੇ। ਪਹਿਲੀ ਗੱਲ ਹੁੰਦੀ ਆ ਕਿ ਕੋਈ ਕਿਸੇ ਚੀਜ਼ ਨੂੰ ਵੇਚਣਾ ਦੈਟ ਸੀਮਸ ਟੂ ਬੀ ਬਹੁਤ ਸਸਤੀ ਲਾਈ ਆ ਇਹਨਾਂ ਨੇ, ਜਿਹੜੀ ਅਗਰ ਤੁਹਾਨੂੰ $1000 'ਚ ਮਿਲਦੀ ਆ ਉਹਨਾਂ ਨੇ $100 'ਤੇ ਲਾਈ ਆ। ਫਿਰ ਤੁਸੀਂ ਜਦੋਂ ਕੰਟੈਕਟ ਕਰੋਗੇ ਉਹਨਾਂ ਨੇ ਕਹਿਣਾ ਹਾਂਜੀ ਅਵੇਲੇਬਲ ਹੈਗੀ ਆ ਅਤੇ ਪਲੀਜ਼ ਬਿਕੋਜ਼ ਇੰਨੀ ਡਿਮਾਂਡ ਹੈਗੀ ਮੈਨੂੰ ਪਹਿਲਾਂ ਡਿਪੋਜ਼ਿਟ ਭੇਜ ਦਿਓ, ਤੁਸੀਂ ਫਿਰ ਡਰਾਈਵ ਕਰਕੇ ਆ ਜਾਓ। ਤੁਸੀਂ ਡਿਪੋਜ਼ਿਟ ਭੇਜਤਾ, ਓਬਵੀਅਸਲੀ ਐਡ ਚੱਲ ਗਈ। ਫਿਰ ਇਹ ਨੌਜਵਾਨਾਂ ਨੂੰ ਟਾਰਗੇਟ ਕਰਦੇ ਕਿਉਂਕਿ ਉਹ ਚਾਹੁੰਦੇ ਹੁੰਦੇ ਆ ਕਿ ਸਾਡਾ ਲਾਇਸੈਂਸ ਨਾ ਚਲਾ ਜਾਏ, ਸਾਨੂੰ ਕੰਮ ਲਈ ਗੱਡੀ ਚਾਹੀਦੀ ਹੈ। ਸੋ ਟੈਕਨੋਲੋਜੀ ਹੈਜ਼ ਇਨਕਰੀਜ਼ਡ ਅਤੇ ਇਹ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਦੇ ਗਰੁੱਪ ਨੇ ਇਹ ਕਾਫੀ ਪੈਸੇ ਖਰਚ ਕਰਦੇ ਨੇ ਇਹ ਚੀਜ਼ਾਂ ਸੋ ਦੈਟ ਦੇ ਕੈਨ ਗੈਟ ਮਿਲੀਅਨਸ ਐਂਡ ਹੰਡਰਡਸ ਆਫ ਮਿਲੀਅਨਸ ਆਫ ਡਾਲਰਸ। ਕਿਉਂਕਿ ਇਹਨਾਂ ਨੇ ਬਸ ਇਹ ਜਿਹੜਾ ਸਕੈਮ ਹੈਗਾ ਥੋੜ੍ਹੇ ਦੇਰ ਲਈ ਰਨ ਕਰਨਾ, ਮੇਬੀ 2-3 ਸਾਲ ਲਈ ਰਨ ਕਰਨਾ। ਆਫਟਰ ਦੈਟ ਦੇ ਵਿਲ ਗੋ ਟੂ ਅ ਨੈਕਸਟ ਸਕੈਮ, ਨਵੇਂ ਸਕੈਮ ਨੂੰ ਲੱਭਣਗੇ। Sergeant Nick Wilshire with us, who is in charge of crime prevention team. Sergeant, welcome. Good afternoon. Good afternoon. Thank you. ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਨੇ ਕਾਂਸਟੇਬਲ ਰਣਬੀਰ ਰੰਧਾਵਾ ਜੀ ਵੀ, ਜਿਹੜੇ ਕਿ ਅੱਜ ਸਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ। ਤੁਹਾਡਾ ਵੀ ਬਹੁਤ-ਬਹੁਤ ਸਵਾਗਤ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਰਣਬੀਰ ਜੀ, ਪਹਿਲਾਂ ਤੁਹਾਡੇ ਤੋਂ ਸ਼ੁਰੂਆਤ ਕਰੀਏ ਕਿ ਇਹ ਹਾਲਾਤ ਜਿਹੜੇ ਆ ਅਸੀਂ ਇੱਕ ਰਿਮਾਈਂਡਰ ਦੇ ਤੌਰ 'ਤੇ ਵੀ ਲਿਸਨਰਸ ਤਾਈਂ ਪਹੁੰਚਾਉਣਾ ਚਾਹੁੰਦੇ ਹਾਂ, ਚਾਹੇ ਫਰੋਡ ਪ੍ਰੀਵੈਂਸ਼ਨ ਮੰਥ ਹੈ, ਪਰ ਹਮੇਸ਼ਾ ਹੀ ਸਤਰਕ ਰਹਿਣਾ ਜ਼ਰੂਰੀ ਹੈ। ਕੀ ਕਹਿਣਾ ਚਾਹੋਗੇ? ਜ਼ਰੂਰ ਜੀ। ਐਂਡ ਇਹ ਜਿਹੜੀ ਆਪਾਂ ਅੱਜ ਤੇ ਵੈਸੇ ਫਰੋਡ ਦੀ ਗੱਲ ਆਪਾਂ ਕਰਨੀ ਹੈ, ਬਟ ਇਟਸ ਨਾਟ ਓਨਲੀ ਫਰੋਡ, ਇਟਸ ਪ੍ਰੀਟੀ ਮਚ ਐਨੀ ਕ੍ਰਾਈਮ, ਜਾਂ ਤਾਂ ਡੋਮੈਸਟਿਕ ਵਾਇਲੈਂਸ ਹੋਏ ਜਾਂ ਟ੍ਰੈਫਿਕ ਦੀ ਕੋਈ ਇਸ਼ੂ ਹੋਏ, ਪ੍ਰੀਟੀ ਮਚ ਐਨੀ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਲਈ ਤੌਰ ਤਰੀਕੇ ਹੁੰਦੇ ਨੇ। ਐਂਡ ਇਹ ਅਗਰ ਤੌਰ ਤਰੀਕੇ ਸਾਡੀ ਪਬਲਿਕ ਨੂੰ ਨਹੀਂ ਪਤਾ, ਸਾਡੀ ਕਮਿਊਨਿਟੀ ਨੂੰ ਨਹੀਂ ਪਤਾ, ਇਹ ਸਾਡਾ ਫਰਜ਼ ਵੀ ਬਣਦਾ ਆ ਕੇ ਉਹਨਾਂ ਨੂੰ ਥੋੜ੍ਹੀ ਐਜੂਕੇਸ਼ਨ ਦੇਣ ਲਈ। ਸੋ ਵੀ ਆਰ ਹੈਪੀ ਟੂ ਬੀ ਹੇਅਰ ਟੂਡੇ ਅਤੇ ਇਟ ਇਜ਼ ਐਨ ਇੰਪੋਰਟੈਂਟ ਟੋਪਿਕ ਜਿੱਦਾਂ ਆਪਾਂ ਗੱਲ ਕਰਾਂਗੇ। ਐਂਡ ਇਹ ਕੋਈ few $100 ਜਾਂ hundreds of $1000 ਦੀ ਗੱਲ ਨਹੀਂ ਹੁੰਦੀ। ਦਿਸ ਇਜ਼ ਐਕਚੁਅਲੀ ਮਿਲੀਅਨਸ ਆਫ ਡਾਲਰਸ ਹਰ ਮਹੀਨੇ ਆਲਮੋਸਟ ਔਨ ਅ ਮੰਥਲੀ ਬੇਸਿਸ ਲੋਕੀ ਲੂਜ਼ ਕਰਦੇ ਨੇ। ਸੋ ਇਟਸ ਅ ਵੈਰੀ ਵੈਰੀ ਇੰਪੋਰਟੈਂਟ ਟੋਪਿਕ। Wow. So take us through, Sergeant Wilshire, as Ranbir mentioned, that it involves millions of dollars. It is, yeah, and that's just on what's being reported to us. So it could be a lot more. Currently, we're seeing between certainly in January it was almost $7.5 million, and that's just in the Calgary area. That's $7.5 million lost through fraud. So we see this happening. It's not just individuals. It can happen to businesses as well. And so we like to just, March we focus on advising people of these scams, but it's something that happens all year round, and we tell people all about it and how to avoid it. That's so true. ਕਹਿੰਦੇ ਕਿ ਮਾਰਚ ਦਾ ਮਹੀਨਾ ਤਾਂ ਸਿਰਫ ਇਹ ਅਸੀਂ ਜਾਣਕਾਰੀ ਸਾਂਝੀ ਕਰਦੇ ਹਾਂ, ਬਾਕੀ ਮਹੀਨੇ ਦੇ ਵਿੱਚ ਲਾਗੂ ਕਰਨਾ ਔਰ ਮਾਰਚ ਦੇ ਮਹੀਨੇ ਨੂੰ ਨਾਲ ਲੈ ਕੇ ਚੱਲਦਿਆਂ ਹੋਇਆਂ, ਕਿਉਂਕਿ ਪ੍ਰੋਟੈਕਟ ਕਰਨਾ ਬਹੁਤ ਜ਼ਰੂਰੀ ਹੈ ਆਪਣੇ ਆਪ ਨੂੰ। I also learned, Sergeant, that in 2024 the Calgary Police Service received 9,815 fraud-related calls for service. That's right, yeah. And like I say, that seems like a lot, but we do know that that's very much the tip of the iceberg. There's a lot of people who get embarrassed and therefore don't report it. And that's we really want to get through to those people that they shouldn't be embarrassed. Would you be embarrassed to call the police if somebody broke into your home? Of course no. You wouldn't. It's the same thing. You feel a little bit foolish, but don't worry about that. We don't judge people because we know these fraudsters have taken you in and that's their whole line. So don't be embarrassed. Please report it to us. ਬਿਲਕੁਲ ਜੀ। ਜਿੱਦਾਂ ਸਾਰਜਨ ਵਿਲਸ਼ਰ ਨੇ ਕਿਹਾ, ਇਹ ਜਿਹੜੇ ਆંકੜੇ ਜਾਂ ਜਿਹੜੇ ਫਰੋਡ ਦੇ ਕੇਸ ਸਾਡੇ ਕੋਲ ਆਉਂਦੇ ਨੇ ਬਹੁਤ ਹੀ, ਮੈਂ ਕਹੂੰਗਾ ਇਹ ਆਲਮੋਸਟ ਆਪਾਂ ਕਹਿ ਸਕਦੇ 30% ਜਿਹੜੇ ਫਰੋਡ ਜਿਹੜੇ ਹੁੰਦੇ ਨੇ ਆਊਟ ਆਫ ਦੈਟ ਓਨਲੀ 30% ਰਿਪੋਰਟਡ ਹੁੰਦੇ ਨੇ ਅਤੇ ਬਹੁਤ ਹੀ ਸਮੋਲ ਅਮਾਊਂਟ ਰਿਪੋਰਟ ਹੁੰਦੇ ਨੇ। ਐਂਡ ਦੈਟਸ ਵਾਈ ਇਹ ਐਜੂਕੇਸ਼ਨ ਦਾ ਪਾਰਟ ਇਹੀ ਆ ਕਿ ਦੇਖੋ ਜੀ ਅਗਰ ਤੁਹਾਨੂੰ ਪਤਾ ਹੀ ਨਹੀਂ ਕਿ ਤੁਹਾਡੇ ਨਾਲ ਫਰੋਡ ਹੋਈ ਆ, ਯੈਸ
ਕੋਈ ਇਹੋ ਜਿਹੇ ਵੀ ਹੁੰਦੇ ਨੇ ਜਿੱਥੇ ਨੈਸੈਸਰਲੀ ਫਰਾਡ ਦੀ ਜਿਹੜੀ ਕ੍ਰਾਈਟੇਰੀਆ ਬਣਦੀ ਨਹੀਂ ਬਟ ਐਟਲੀਸਟ ਤੁਸੀਂ ਫੋਨ ਕਰਕੇ ਪੁੱਛ ਵੀ ਸਕਦੇ ਹੋ ਸਾਨੂੰ ਸੋ ਵੀ ਆਲਵੇਜ਼ ਇਨਕਰੇਜ ਕਿ ਸਾਨੂੰ ਫੋਨ ਕਰਕੇ ਪੁੱਛ ਲਓ ਜਾਂ ਤੇ ਤੁਸੀਂ ਆਪਣੇ ਸਾਡੇ ਡਿਸਟ੍ਰਿਕਟ ਆਫਿਸ ਆ ਸਕਦੇ ਹੋ ਜਾਂ ਨਾਨ ਐਮਰਜੈਂਸੀ ਤੇ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਕਿ ਇਹ ਮੇਰੇ ਨਾਲ ਹੋਈ ਇਜ਼ ਦਿਸ ਡਸ ਦਿਸ ਮੀਟ ਦ ਕ੍ਰਾਈਟੇਰੀਆ ਫॉर ਫਰਾਡ ਮੈਂ ਸ਼ੁੱਡ ਵੀ ਰਿਪੋਰਟ ਦਿਸ অর ਨਾਟ ਜੀ ਕਾਂਸਟੇਬਲ ਰੰਧਾਵਾ ਜਿਵੇਂ ਸਾਨੂੰ ਸਰਜਨ ਵਿਲਸ਼ਰ ਨੇ ਕਿਹਾ ਹੈ ਲੋਕੀ ਸ਼ਰਮਾਉਂਦੇ ਆ ਘਬਰਾਉਂਦੇ ਆ ਬਾਅਦ ਦੇ ਵਿੱਚ ਦੱਸਣ ਲਈ ਕਿ ਇਹ ਕਿਉਂ ਗਿਲਟ ਜੁੜ ਜਾਂਦਾ ਨਾਲ ਕਿ ਇਹ ਸੋਚਣਗੇ ਕਿ ਲੈ ਪਹਿਲਾਂ ਅਕਲ ਇਸਤੇਮਾਲ ਨਹੀਂ ਕੀਤੀ ਤੁਸੀਂ ਇਵੇਂ ਕਿਉਂ ਪੈਸੇ ਕਿਸੇ ਨੂੰ ਈ ਟ੍ਰਾਂਸਫਰ ਕਰਤੇ ਜਾਂ ਕਾਰਡਸ ਦੇ ਉੱਤੇ ਪੈਸੇ ਦੇ ਦਿੱਤੇ ਇਸ ਤਰ੍ਹਾਂ ਦਾ ਕਿਤੇ ਨਾ ਕਿਤੇ ਉਹ ਸ਼ਰਮਿੰਦਗੀ ਵੀ ਜੁੜੀ ਹੋਈ ਹੈ ਸ਼ਰਮਿੰਦਗੀ ਐਂਡ ਗਿਲਟ ਵੀ ਹੁੰਦੀ ਹੈ ਸਪੈਸ਼ਲੀ ਤੁਹਾਡੇ ਫੈਮਿਲੀ ਮੈਂਬਰਸ ਦੇ ਟੂਵਰਡਸ ਕਿਉਂਕਿ ਅਗਰ ਤੁਹਾਡੇ ਸਾਨੂੰ ਸਾਰਿਆਂ ਨੂੰ ਪਤਾ ਅਗਰ ਕਿਸੇ ਫੈਮਿਲੀ ਮੈਂਬਰ ਨੂੰ ਪਤਾ ਲੱਗਿਆ ਕਿ ਇੰਨੇ ਪੈਸੇ ਬੈਂਕ ਤੋਂ ਚਲੇ ਗਏ ਲਾਪਰਵਾਹੀ ਨਾਲ ਕਿਉਂਕਿ ਫਰਾਡ ਹੋਇਆ ਤੁਹਾਡੇ ਨਾਲ ਲੋਕਾਂ ਨੂੰ ਲੱਗਦਾ ਕਿ ਉਹਦਾ ਫਿਰ ਉਹਨਾਂ ਨੇ ਮੇਰੇ ਨਾਲ ਗੁੱਸੇ ਹੋਣਾ ਜਾਂ ਗੱਲ ਨਹੀਂ ਬਣਨੀ ਇਹੋ ਜਿਹੀ ਗੱਲਾਂ ਵੀ ਆਉਂਦੀਆਂ ਨਾਟ ਓਨਲੀ ਇੰਡੀਵਿਜੂਅਲਸ ਬਿਜ਼ਨਸਿਸ ਨੂੰ ਵੀ ਹੁੰਦਾ ਸਮ EMPLOYEES ਨੂੰ ਇਹ ਨਹੀਂ ਪਤਾ ਹੁੰਦਾ ਕਿ ਦੇ ਫਰਾਡ ਹੋਈ ਹੈ ਤੁਹਾਡੇ ਨਾਲ ਅਤੇ ਉਹਨਾਂ ਨੂੰ ਕਰੈਕਟ ਰਿਪੋਰਟਿੰਗ ਆਪਣੇ ਬਿਜ਼ਨਸ ਨੇ 'ਚ ਕਰਨੀ ਚਾਹੀਦੀ ਕਿ ਨਹੀਂ ਉਹਨਾਂ ਨੇ ਸੁਪੀਰੀਅਰਸ ਨੂੰ ਦੱਸਣਾ ਚਾਹੀਦਾ ਕਿ ਨਹੀਂ ਸੋ ਇਹ ਬਹੁਤ ਬਿਜ਼ਨਸਿਸ ਐਂਡ ਪ੍ਰਾਈਵੇਟ ਇੰਡੀਵਿਜੂਅਲਸ ਨੂੰ ਵੀ ਔਖਾ ਲੱਗਦਾ ਐਂਡ ਅਗੇਨ ਲਾਈਕ ਆਈ ਸੈਡ ਫਰਾਡ ਇਜ਼ ਅ ਵੈਰੀ complex topic. Just because if we are talking about fraud doesn't mean everybody understands fraud. So therefore, agar ek te education, and then you can always find resources online as well. Federal government of Canada has resources online against fraud. There's lots of other resources as well. So try to educate yourself as well and see if that's a fraud. ਸੋ ਕਹਿੰਦੇ ਕਿ ਵੀ ਜੇ ਇੱਦਾਂ ਸ਼ਰਮਿੰਦਗੀ ਹੈ ਜਾਂ ਡਰ ਹੈ ਜੇ ਤੁਹਾਡੇ ਪੈਸੇ ਚਲੇ ਗਏ ਆ ਅਜਿਹਾ ਨਾ ਹੋਵੇ ਤੁਸੀਂ ਰਿਪੋਰਟ ਜ਼ਰੂਰ ਕਰੋ ਪੁਲਿਸ ਨੂੰ ਆਈ ਥਿੰਕ ਉਹਦੇ ਨਾਲ ਟਰੈਕਿੰਗ ਕਰਨੀ ਜਿਹੜੀ ਹੈ ਕਿਤੇ ਨਾ ਕਿਤੇ ਪੈਟਰਨ ਜੇ ਕੋਈ ਇੱਦਾਂ ਦਾ ਹੈਗਾ ਆਪਣੇ ਕੈਲਗਰੀ ਦੇ ਵਿੱਚ ਜੇਕਰ ਫਰਾਡ ਚੱਲ ਰਹੇ ਨੇ ਤੇ ਪੁਲਿਸ ਨੂੰ ਉਹਦੀ ਜਾਣਕਾਰੀ ਮਿਲਦੀ ਭਾਵੇਂ ਸ਼ਾਇਦ ਪੈਸੇ ਵਾਪਸ ਨਹੀਂ ਮਿਲਦੇ ਦੇਖੋ ਜੀ ਦੈਟ ਇਜ਼ ਪਾਰਟ ਆਫ ਦੀ ਆਂਸਰ ਯੈਸ ਜਿਹੜੀ ਤੁਸੀਂ ਆਪਾਂ ਫਰਾਡ ਦੀ ਗੱਲ ਕਰ ਰਹੇ ਇਟ ਕੁਡ ਬੀ ਲੋਕਲ ਫਰਾਡ ਹੋ ਸਕਦਾ ਪ੍ਰੋਵਿੰਸ਼ੀਅਲ ਵਾਈਡ ਹੋ ਸਕਦਾ ਜਾਂ ਇੰਟਰਨੈਸ਼ਨਲ ਨਾਰਮਲੀ ਫਰਾਡ ਇੰਟਰਨੈਸ਼ਨਲ ਹੁੰਦੇ ਨੇ ਫੋਰ ਐਗਜ਼ਾਮਪਲ ਜਿਹੜੇ CRA ਦੇ ਫਰਾਡ ਕਿੰਨੇ ਅਰਸੇ ਤੋਂ ਸਾਲਾਂ ਤੋਂ ਚੱਲ ਰਹੇ ਨੇ ਆਈ ਹੈਵ ਕਮ ਐਂਡ ਟਾਕ ਅਬਾਊਟ ਦੋਸ ਫਰਾਡਸ ਐਜ਼ ਵੈਲ ਦੋਜ਼ ਆਰ ਆਲ ਇੰਟਰਨੈਸ਼ਨਲ ਫਰਾਡਸ ਰਾਈਟ ਅਤੇ ਇਹਨਾਂ ਨੂੰ ਟਰੈਕ ਕਰਨਾ ਉਦੋਂ ਹੀ possible ਹੋ ਸਕਦਾ ਜਦੋਂ we report these things. There's an institution called FinTrack in Canada ਜਿਹੜੀ ਇਹ ਚੀਜ਼ਾਂ ਨੂੰ they want details about these things ਕਿਉਂਕਿ they have ways of recovering some things as well. Yes, ਹਰ ਚੀਜ਼ recover ਨਹੀਂ ਹੋ ਸਕਦੀ depending on jurisdiction as well, but chances ਹੁੰਦੇ ਨੇ ਬਟ ਇਹ ਹਾਰ ਕੇ ਆਪਣੀ ਹਾਰ ਨਾ ਮੰਨੋ ਕਿ ਦੇਖੋ ਜੀ ਪੈਸੇ ਵਾਪਸ ਨਹੀਂ ਆਏ ਸੋ ਇਟ ਡਜ਼ਨਟ ਮੀਨ ਇਟ ਕੈਨ ਆਲਸੋ ਮੀਨ ਤੁਸੀਂ ਅੱਜ ਰਿਪੋਰਟ ਕਰਤਾ ਰੱਬ ਨਾ ਕਰੇ ਤੁਹਾਡੇ ਨਾਲ ਸੇਮ ਅਗਰ ਬੀਤਦੀ ਹੈ ਮੇਬੀ ਅਨਦਰ ਈਅਰ ਔਰ 2 years ਬਾਅਦ ਦੈਨ ਵੀ ਕੈਨ ਐਕਚੁਅਲੀ ਟਰੈਕ ਥਿੰਗਸ ਡਾਊਨ ਕਿ ਹੁੰਦਾ ਕੀ ਹੈ ਹੂ ਇਜ਼ ਰਿਸਪੋਂਸਿਬਲ ਕੀ ਹੋ ਸਕਦਾ ਸੋ ਫੋਰ ਐਗਜ਼ਾਮਪਲ ਦ CRA ਸਕੈਮ ਬਿਕੋਜ਼ ਲੋਕੀ ਕਾਲ ਨਹੀਂ ਕਰਦੇ ਸੀ ਸਾਨੂੰ ਰਿਪੋਰਟ ਨਹੀਂ ਕਰਦੇ ਸੀ ਇਟ ਟੁਕ ਸੋ ਮੈਨੀ ਈਅਰਸ ਟੂ ਫਾਈਨਲੀ track these people down ਜਿਹੜੇ ਇੰਡੀਆ 'ਚ ਫੜੇ ਗਏ ਸੀ ਕਿੰਨੇ ਕਾਲ ਸੈਂਟਰ ਫੜੇ ਗਏ ਨੇ that was only possible ਕਿਉਂਕਿ ਲੋਕਾਂ ਨੇ ਰਿਪੋਰਟ ਹੌਲੀ ਸ਼ੁਰੂ ਕੀਤਾ ਰਿਪੋਰਟ ਕਰਨਾ ਉਹਦੇ ਬਾਅਦ ਫਿਰ ਟਰੈਕਿੰਗ ਸਾਡੀ ਸ਼ੁਰੂ ਹੋਈ and it was Canada wide the fraud was happening so Sergeant Wilshire what are the most scams you hear about these days certainly the one that's current is the CRA scam that will come it used to be a phone call now it can be an email a phone call or a text usually they say you've got a refund and you just need to contact them. That's usually the one that will be coming up right now. The other ones we see with businesses, it's usually a fraudulent text or an email from somebody allegedly being the manager or higher up, asking an employee to get some money out or buy a load of gift cards because they need them and either deliver them to a certain location or they'll send a courier to collect them. That's all fraudulent activity. We've seen that happen a lot of late. We've also seen the more kind of interpersonal fraud where somebody's trying to sell you. It's usually gold and they'll get very close. They'll really kind of even like putting their hands on you in a very friendly manner and trying to win your trust and trying to sell you some fake gold and get money from you. That's also a scam. Yes. Those people do tend to travel around and so all of those kind of reports we gather the information and that information is shared nationally. So if we do arrest someone, let's say they commit the crime here in Calgary
but they're not arrested until they're, say, in Vancouver, they still will face the charges of the offence here in Calgary. ਕਿ ਉਹ ਸੇਮ ਚੀਜ਼ ਜਿਹੜੀ ਇਹਨਾਂ ਨੇ ਦੱਸੀ ਕਿ ਉਹ ਤੁਹਾਡੇ ਇੰਨੇ ਕੁ ਨੇੜੇ ਆ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਤੇ ਤੁਹਾਨੂੰ ਫੇਕ ਜੁਐਲਰੀ ਜਿਹੜੀ ਵੇਚਣ ਦੀ ਕੋਸ਼ਿਸ਼ ਕਰਦੇ ਤਾਂ ਕਹਿੰਦੇ ਵੀ ਮੇਰੀ ਚੇਨ ਲਾ ਕੇ ਲੈ ਗਏ ਸੀ ਸੋਨੇ ਦੀ ਯੈਸ ਇਹ ਜਿਹੜਾ ਗਰੁੱਪ ਹੈਗਾ ਜਿਹੜੀ ਇਹ ਚੀਜ਼ਾਂ ਕਰ ਰਹੇ ਨੇ ਇਹ ਵੀ ਸਪੋਕਨ ਅਸੀਂ ਪਹਿਲਾਂ ਵੀ ਇਹਨਾਂ ਦੀ ਗੱਲ ਕੀਤੀ ਹੈ ਜਿਹੜੇ ਯੂਰਪ ਤੋਂ ਆਉਂਦੇ ਨੇ ਜਿਹੜੇ ਰੋਮਾ ਜਿਹੜੇ ਮੂਲ ਵਾਸੀ ਨੇ ਦੇ ਕਮ ਫਰੋਮ ਦੇਅਰ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਇਹ ਚੀਜ਼ ਕਰਦੇ ਹੋਏ ਐਂਡ ਅਸੀਂ ਦੇਖ ਰਹੇ ਇਹਨਾਂ ਦੀ ਅਗਰੈਸ਼ਨ ਲੈਵਲ ਇਹਨਾਂ ਦਾ ਜਿਹੜਾ ਹੱਥਾਪਾਈ ਤੱਕ ਇਹਨਾਂ ਦੀ ਇਸ਼ੂਜ਼ ਆ ਗਏ ਨੇ ਸੋ ਪਹਿਲਾਂ ਵੇਚਦੇ ਸੀ ਅਗਰ ਕੋਈ ਨਾ ਕਰਤਾ ਚਲੋ ਨਾ ਬਟ ਨਾਓ ਵੀ ਆਰ ਸੀਇੰਗ ਆਂਕੜੇ ਕਾਫੀ ਇਹੋ ਜਿਹੇ ਆ ਰਹੇ ਨੇ ਜਿੱਥੇ ਦੇ ਆਰ ਗੈਟਿੰਗ ਫਿਜ਼ੀਕਲ ਫਾਈਟਸ ਹੋ ਰਹੀਆਂ ਐਂਡ ਨਾਟ ਓਨਲੀ ਜੁਐਲਰੀ ਇਲੈਕਟ੍ਰੋਨਿਕਸ ਵੀ ਵੇਚ ਰਹੇ ਨੇ ਆਊਟ ਆਫ ਦ ਕਾਰਸ ਪਰਫਿਊਮਸ ਇਲੈਕਟ੍ਰੋਨਿਕਸ ਐਂਡ ਜੁਐਲਰੀ ਲੋਟ ਆਫ ਦੀਸ ਆਪਾਂ ਇਹੀ ਦੇਖਦੇ ਹਾਂ ਐਂਡ ਦੈਨ ਅਗਰ ਕੋਈ ਨਾ ਕਰੇ ਜਾਂ ਕੋਈ ਕਹੇ ਕਿ ਨਹੀਂ ਜੀ ਕੋਈ ਡੀਲ ਹੋਏ then it does come to physical assault ਉਹ ਵੀ ਕਾਫੀ ਹੋ ਰਹੇ ਨੇ ਐਂਡ ਤੁਸੀਂ ਨੋਟਿਸ ਕਰੋਗੇ ਪਾਰਕਿੰਗ ਲੋਟਸ ਆਲਵੇਜ਼ ਹੁੰਦੇ ਨੇ ਸਪੈਸ਼ਲੀ ਕਾਸਕੋ ਦੇ ਪਾਰਕਿੰਗ ਲੋਟ 'ਚ ਕੋਈ ਲੇਡੀ ਖੜੀ ਹੋਗੀ ਔਨ ਦ ਕਾਰਨਰ ਆਫ ਪਾਰਕਿੰਗ ਲੋਟ ਮੋਸਟਲੀ ਐਟ ਕਾਸਕੋਜ਼ ਜਿੱਥੇ ਬੋਰਡ ਜਲਾਇਆ ਹੋਗਾ ਪਲੀਜ਼ ਹੈਲਪ ਮੀ ਇਹਨਾਂ ਦੇ ਸਾਥੀ ਨਾਲ ਹੀ ਬੈਠੇ ਹੁੰਦੇ ਨੇ ਗੱਡੀਆਂ 'ਚ ਦੇ ਵੈਰੀ ਵੈਰੀ ਸਮਾਰਟ ਕਿੱਦਾਂ ਭੱਜਣਾ ਇਹਨਾਂ ਨੂੰ ਆਲਰੇਡੀ ਸਾਰਾ ਕੁਝ ਇਹਨਾਂ ਕੋਲ ਪ੍ਰੀਪੇਅਰਡ ਹੁੰਦਾ ਸੋ ਦੈਟਸ ਵਾਈ ਇੱਕ ਤਾਂ ਇਹਨਾਂ ਤੋਂ ਦੂਰ ਹੀ ਰਹੋ ਅਗਰ ਤੁਹਾਨੂੰ ਲੱਗਦਾ ਹੈ ਕਿ ਇਸ਼ੂ ਕ੍ਰੀਏਟ ਕਰਨ ਵਾਲੇ ਨੇ maintain your distance and then call 911. Sometimes I feel, Sergeant, these people who are fraudsters, I will call them robbery people, they are so smart. Yeah, it can appear so. And that's, we sometimes worry about that and we think, oh, you know, they are so clever that I'll never be able to beat them. But every fraud follows, it always has some key parts in it, and that's usually they urge you to act immediately, or there's some kind of threat that's involved, or you know if you don't do this, certainly like we see with the employee ones, they're threatened that if you don't get me this money, you'll lose your job. So there's those urgency, there's that threat. Also, they're offering something that seems too good to be true. So, you know, or you pay into this investment scheme and you'll receive like triple, you know, quadruple the amount of money you put in. Yes. Just too unrealistic for any investment. So that's what we kind of encourage people to think. If you notice any of those elements in it, it's probably a fraud. Certainly when threats are involved. And that can be, you know, just like, oh, if you don't give us this information, somebody's going to be going into your bank account and taking all your money, and you're like, oh, well, I better act now. It's that urgency and those threats combined. If that's there, it's a fraud. And especially when the fear is also there, when somebody is calling me, okay, we are calling regarding your husband or your boyfriend or your son, he is in the custody. Sometimes they pretend to be the police officer. That's right, yes, they do. And that's really easy to defeat because you can actually go, okay, ask for their number, I'll call you back, I just got to check something first, hang up, and then call that person yourself. Don't use the number they've given you, but call your loved one and say, hey, are you okay? And if they go, yeah, I'm sat at home or I'm in the office, why are you calling me? Yes. Then you know that it was a scam. So always check. If they're claiming that they have a loved one in custody or it's a loved one saying I'm in danger, put down the phone and call the individual. The number that you know connects you to them, not any number that these people may give you. But they won't let you hang up. Well, you can just put the phone down. They threaten you. They do, and that's that fear thing, and that's why whenever you get those calls, we really encourage people to just take a minute and go, hang on, this isn't real. An example we had was in another interview that I did, a gentleman was saying that he had got a call from a loved one who said that they were in custody and they really needed help. And then somebody came to his door and he says, oh, look, call me back in 10 minutes. I've just got to deal with this at the door. Dealt with this thing, and then as he was coming away, he wasn't on the phone anymore. He thought, hang on a minute, he would never call me, he'd never do that. I'm going to be. So he made that phone call to his loved one and said, hey, are you okay? And they're like, yeah. Sure enough, the fraudster called back and he went, hey, I've spoken to him and he's okay. Wow. And then hung up. So it just needs that little bit of moment where you think, hang on a minute, is this a scam? That's what I always say to your listeners is ask yourself,
Is it a scam? Is there threat? Is there urgency? Well, there is. Click. Is the grandparent scam also similar? The grandparent scam is the same. Yeah, it's usually they claim to be some grandchild, and they'll say, "Oh, I'm your favourite one." They wait for you to give the name, and they go, "Yeah, that's right, that's me." And with that, I would say, as families, have a code word. Okay. As a family, agree a code word. You can pick whatever one you want, and use that code word so that if somebody is in trouble, say, "Hey, give me the code word," and they won't have it. And that way, you know it's a scam. ਜੀ ਸੋ ਕਾਂਸਟੇਬਲ ਰੰਧਾਵਾ ਇਹ ਕਿਹੜੀਆਂ ਚੀਜ਼ਾਂ ਹੈ ਜਿਹੜੀਆਂ ਤੁਹਾਨੂੰ ਇਹ ਇਸ਼ਾਰਾ ਕਰਦੀਆਂ ਕਿ ਜਿਹੜੀ ਵੀ ਤੁਹਾਨੂੰ ਫੋਨ ਕਾਲ ਹੈ ਜਾਂ ਟੈਕਸਟ ਮੈਸੇਜ ਹੈ ਉਹ ਸਕੈਮ ਹੈ ਜਾਂ ਹੋ ਸਕਦੀ ਹੈ? ਦੇਖੋ ਜੀ, ਜਿੱਦਾਂ ਸਾਰਜੈਂਟ ਵਿਲਸਨ ਨੇ ਬਹੁਤ ਵਧੀਆ ਗੱਲ ਦੱਸੀ। ਪਹਿਲੀ ਗੱਲ ਤੇ ਉਹਨਾਂ ਨੇ ਤੁਹਾਨੂੰ ਕਹਿਣਾ ਕਿ ਅਰਜੈਂਸੀ ਦੀ ਗੱਲ ਹੁੰਦੀ ਹੈ ਕਿ ਉਹਨਾਂ ਨੇ ਕਹਿਣਾ ਹੁਣੀ ਤੁਹਾਨੂੰ ਕਰਨਾ ਪੈਣਾ, ਹੁਣੀ ਪੈਸੇ ਭੇਜਣੇ ਪੈਣੇ, ਜਾਂ ਹੁਣੀ ਬੈਂਕ ਜਾ ਕੇ ਜਾਂ ਸਟੋਰ ਜਾ ਕੇ ਗਿਫਟ ਕਾਰਡ ਹੁਣੀ ਮਤਲਬ ਸਾਰਾ ਕੁਝ, ਨਹੀਂ ਤਾਂ ਨਤੀਜਾ ਮਾੜਾ ਹੋਊਗਾ। ਐਂਡ ਨੈਕਸਟ ਥਿੰਗ ਇਜ਼ ਥ੍ਰੈਟ। ਅਗਰ ਇਹ ਇੰਜ ਨਹੀਂ ਕਰੋਗੇ ਤੇ ਇੰਜ ਹੋਊਗਾ ਤੁਹਾਡੇ ਨਾਲ। ਤੇ ਇੱਕ ਹੋਰ ਗੱਲ, ਤੁਹਾਡੀ ਇਨਫੋਰਮੇਸ਼ਨ ਕੋਲ ਵੈਸੇ ਹੁੰਦੀ ਨਹੀਂ, ਇਹਨਾਂ ਨੇ ਕੋਈ ਤੁਹਾਨੂੰ ਹੋਰ ਕੁਐਸਚਨ ਪੁੱਛੀ ਜਾਣੇ, ਉਹ ਤੁਹਾਨੂੰ ਪ੍ਰੋਬ ਕਰ ਰਹੇ ਨੇ ਤਾਂ ਕਿ ਉਹਨਾਂ ਨੂੰ ਵੀ ਥੋੜ੍ਹਾ ਤੁਹਾਡੇ ਬਾਰੇ ਪਤਾ ਲੱਗੇ, ਸੋ ਦੈਟ ਦੇ ਕੈਨ ਰਿਲੇਟ ਟੂ ਯੂ, ਜਾਂ ਤੁਹਾਡੇ ਨਾਲ ਕੋਈ ਗੱਲ ਤੁਹਾਨੂੰ ਹੋਏ। ਸੋ ਇਹ ਕਾਫੀ ਇਹਨਾਂ ਦੇ ਟੈਕਨੀਕਸ ਹੁੰਦੇ ਨੇ। You have to be very, very careful with this, especially ਜਿੱਦਾਂ ਆਪਾਂ ਗੱਲ ਕਰ ਰਹੇ ਸੀ, ਤੁਸੀਂ ਵੀ ਕਿਹਾ ਸੀ ਗੱਲ ਕਿ ਤੁਹਾਡੇ ਘਰ ਤੱਕ ਆ ਜਾਂਦੇ ਨੇ। No police service will come to your house for money. No government department will come to your house for money. ਜਿੱਦਾਂ CRA ਕਦੀ ਤੁਹਾਡੇ ਘਰ ਨਹੀਂ ਆਊਗੀ, ਨਾ ਇਮੀਗ੍ਰੇਸ਼ਨ ਤੁਹਾਡੇ ਘਰ ਪੈਸੇ ਵਾਲੇ ਆਉਣਗੇ, ਨਾ ਪੁਲਿਸ ਤੁਹਾਡੇ ਘਰ ਪੈਸੇ ਵਾਲੀ ਆਊਗੀ। If somebody ਕੋਈ ਤੁਹਾਡੇ ਘਰ ਪੈਸੇ ਵਾਲੀ ਆ ਰਿਹਾ, more than likely it's a fraud, unless ਤੁਹਾਡੇ ਕੋਈ ਹੋਰ ਬਿਜ਼ਨਸ ਡੀਲਿੰਗ ਹੋਏ, ਦੈਟਸ ਡਿਫਰੈਂਟ। ਬਟ ਅਗਰ ਕੋਈ ਤੁਹਾਡੇ ਘਰ ਆ ਰਿਹਾ, ਕਿਉਂਕਿ ਇਹਨਾਂ ਦੇ ਇੰਨੇ ਵੱਡੇ ਨੈਟਵਰਕ ਅੱਜ ਕੱਲ੍ਹ ਹੋ ਗਏ ਨੇ, ਇਹਨਾਂ ਨੇ ਇੱਥੇ ਵੀ ਲੋਕਾਂ ਨੂੰ ਹਾਇਰ ਕਰ ਲਿਆ। ਅਨਫੋਰਚੂਨੇਟਲੀ ਕਦੀ ਸਾਡੇ ਸਟੂਡੈਂਟਸ ਵਿਚਾਰੇ ਜਿਹੜੇ ਇੱਥੇ ਹੁੰਦੇ ਨੇ, ਜਿਨ੍ਹਾਂ ਨੂੰ ਪਾਰਟ ਟਾਈਮ ਜੋਬ ਨਹੀਂ ਮਿਲਦੀ, ਉਹਨਾਂ ਨੂੰ ਕਹਿੰਦੇ ਨੇ ਕਿ ਤੂੰ ਇੰਜ ਕਰ ਲਓ, ਤੁਸੀਂ ਇੰਜ ਕਰ ਲਓ, ਉਹ ਵੀ ਇਹ ਜਾਲ 'ਚ ਫਸਦੇ ਨੇ। ਸੋ ਵੀ ਵਾਂਟ ਟੂ ਮੇਕ ਸ਼ੋਰ ਕਿ ਇੱਥੇ ਕੋਈ ਵੀ ਅਗਰ ਤੁਹਾਡੇ ਘਰ ਆ ਰਿਹਾ ਜਾਂ ਤੁਹਾਨੂੰ ਫੋਨ ਕਾਲ ਕਰ ਰਿਹਾ, it's more than likely a fraud. And sometimes it's too good to be true, ਜਿਵੇਂ ਮੈਂ ਗੱਲ ਕੀਤੀ ਸੀ। ਜਾਂ ਫਿਰ ਅਸੀਂ ਆਪ ਕਿਉਂਕਿ ਡਰ ਦੇ ਭਾਵਨਾ ਦੇ ਨਾਲ ਜੁੜੇ ਹੋਏ ਆ, ਸਾਨੂੰ ਆਪਣੇ ਪਿਆਰਿਆਂ ਦਾ ਫਿਕਰ ਹੈ, ਤਾਂ ਸਾਨੂੰ ਨਿਕ ਹੋਣਾ ਨੇ ਕਿਹਾ ਕਿ ਇਸ ਗੱਲ ਦਾ ਖਿਆਲ ਰੱਖੋ, ਟੇਕ ਅ ਮੋਮੈਂਟ, ਸੋਚੋ ਕਿ ਇਹ ਕਿਤੇ ਫਰਾਡ ਤਾਂ ਨਹੀਂ ਹੋ ਰਿਹਾ। ਇੱਕਦਮ ਆਪਣੀ ਇਨਫੋਰਮੇਸ਼ਨ ਦੇਣ ਦੀ ਬਜਾਏ ਜਾਂ ਉਹਨਾਂ ਨੂੰ ਪੈਸੇ ਭੇਜਣ ਦੀ ਬਜਾਏ ਇਹ ਵਿਚਾਰ ਕੀਤਾ ਜਾਵੇ। ਬਿਲਕੁਲ। ਜਦੋਂ ਤੁਸੀਂ ਕਹੀ ਗੱਲ ਟੂ ਗੁੱਡ ਟੂ ਬੀ ਟਰੂ, ਇਹ ਸਾਡੇ ਕਮਿਊਨਿਟੀ 'ਚ ਅੱਜ ਕੱਲ੍ਹ ਕਾਫੀ ਪ੍ਰੋਬਲਮ ਆ ਗਈ ਵਿਦ ਇਨਵੈਸਟਮੈਂਟ ਸਕੈਮਸ ਐਜ਼ ਵੈਲ। ਕਾਫੀ ਲੋਕੀ ਕਦੀ ਲੋਕਲ ਹੀ ਹੁੰਦੇ ਨੇ ਜਿਹੜੇ ਤੁਹਾਨੂੰ ਕਹਿਣਗੇ ਕਿ ਦੇਖੋ ਜੀ ਇੰਨੇ ਤੁਸੀਂ ਪੈਸੇ ਲਾਓ, ਤੁਹਾਡੇ ਮੈਂ ਟ੍ਰਿਪਲ ਕਰ ਦਾਂਗਾ, ਦੁੱਗਣੇ ਕਰ ਦਾਂਗਾ, ਜੋ ਵੀ ਕਰਨਾ ਮੈਂ ਆਈ ਮੇਕ ਇਟ 10 times ਕਰ ਦਾਂਗਾ ਉਹਨੂੰ। ਇਟਸ ਪਹਿਲੀ ਗੱਲ ਤਾਂ ਵੀ ਡੋਂਟ ਰੈਕਮੈਂਡ ਕਿ ਤੁਸੀਂ ਇਹੋ ਜਿਹੀ ਡੀਲਿੰਗਸ 'ਚ ਜਾਓ। ਬਟ ਅਗਰ ਤੁਸੀਂ ਜਾਣਾ ਵੀ ਹੈਗਾ, ਪਲੀਜ਼ ਇਕੱਲੇ ਨਾ ਹੋ, ਗੋ ਟੂ ਅ ਲਾਇਰ। ਲਾਇਰ ਦੀ ਇੰਨੀ ਫੀਸ ਨਹੀਂ ਲੱਗਦੀ। ਗੈਟ ਦ ਪ੍ਰੋਪਰ ਕੰਟਰੈਕਟਸ ਡਨ ਇਫ ਯੂ ਵਾਂਟ ਟੂ ਗੈਟ ਇਨ ਟੂ ਬਿਜ਼ਨਸ ਵਿਦ ਸਮਵਨ। ਅਗਰ ਤੁਸੀਂ ਪ੍ਰੋਪਰ ਕੰਟਰੈਕਟ ਕਰ ਲੋਗੇ ਦੈਨ ਤੁਹਾਡੀ ਸੇਫ ਗਾਰਡਸ ਵੀ ਕਾਫੀ ਹੋ ਜਾਂਦੇ ਨੇ, ਤੁਹਾਡਾ ਬਚਾਅ ਹੋ ਜਾਊਗਾ। ਕਿਉਂਕਿ ਇਫ ਯੂ ਗੋ ਇਨ ਟੂ ਐਨ ਇਨਵੈਸਟਮੈਂਟ ਡੀਲਿੰਗ ਕਿਸੇ ਦੇ ਨਾਲ, ਨਾ ਤੁਹਾਡੇ ਕੋਲ ਪੇਪਰ 'ਚ ਕੁਛ ਲਿਖਿਆ, ਨਾ ਕੋਈ, ਪਰ ਤੁਸੀਂ ਪੈਸੇ ਦਿੱਤੇ, ਉਹ ਪੈਸੇ ਵਾਪਸ ਆਉਣੇ ਜਿੱਦਾਂ ਆਪਾਂ ਗੱਲ ਕਰ ਸੀ, ਇਟਸ ਰੀਅਲੀ ਹਾਰਡ। ਇਟ ਕੈਨ ਹੈਪਨ ਐਜ਼ ਲੌਂਗ ਐਜ਼ ਤੁਹਾਡੇ ਕੋਲ ਕੋਈ ਰਿਟਨ ਲਾਇਰ ਤੋਂ ਤੁਹਾਡੇ ਡਾਕੂਮੈਂਟ ਸਾਰੇ ਕੁਛ ਹੈਗੇ। ਸੋ ਯੂਜ਼ ਲਾਇਰਸ ਐਜ਼ ਵੈਲ ਫॉर ਥੀਸ ਥਿੰਗਸ। ਓਕੇ ਰਣਬੀਰ ਜੀ, ਇੱਦਾਂ ਕਿ ਸਾਨੂੰ ਕਿਹਾ ਕਿ ਫੇਸਬੁੱਕ ਮਾਰਕੀਟ ਪਲੇਸ ਦੇ ਸਕੈਮਸ ਬਹੁਤ ਹੁੰਦੇ ਆ। ਇਹ ਕਿੱਦਾਂ ਦੇ ਹੁੰਦੇ ਆ? ਮੈਂ ਤਾਂ ਮਾਰਕੀਟ ਪਲੇਸ ਨੂੰ ਟੱਚ ਵੀ ਨਹੀਂ ਕਰਨਾ ਚਾਹੁੰਦੀ ਹੁੰਦੀ। ਦੇਖੋ ਜੀ, ਫੇਸਬੁੱਕ ਮਾਰਕੀਟ ਪਲੇਸ, ਨਾਟ ਓਨਲੀ ਫੇਸਬੁੱਕ, ਅਦਰ KGG ਵੀ ਸਕੈਮਸ, KGG 'ਤੇ ਵੀ ਸਕੈਮਸ ਕਾਫੀ ਹੁੰਦੇ ਨੇ। ਇਹਨਾਂ ਦੇ ਕਾਫੀ ਪ੍ਰਕਾਰ ਦੇ ਸਕੈਮਸ ਹੁੰਦੇ ਨੇ। ਪਹਿਲੀ ਗੱਲ ਹੁੰਦੀ ਆ ਕਿ ਕੋਈ ਕਿਸੇ ਚੀਜ਼ ਨੂੰ ਵੇਚਣਾ ਦੈਟ ਸੀਮਸ ਟੂ ਬੀ ਟੂ ਬਹੁਤ ਸਸਤੀ ਲਾਈ ਆ ਇਹਨਾਂ ਨੇ, ਜਿਹੜੀ ਅਗਰ ਤੁਹਾਨੂੰ $1000 'ਚ ਮਿਲਦੀ ਆ, ਉਹਨਾਂ ਨੇ $100 'ਤੇ ਲਾਈ ਆ। ਫਿਰ ਤੁਸੀਂ ਜਦੋਂ ਕੰਟੈਕਟ ਕਰੋਗੇ, ਉਹਨਾਂ ਨੇ ਕਹਿਣਾ ਹਾਂਜੀ ਅਵੇਲੇਬਲ ਹੈਗੀ ਆ, ਅਤੇ ਪਲੀਜ਼ ਬਿਕੋਜ਼ ਇੰਨੀ ਡਿਮਾਂਡ ਹੈਗੀ, ਮੈਨੂੰ ਪਹਿਲਾਂ ਡਿਪੋਜ਼ਿਟ ਭੇਜ ਦਿਓ, ਤੁਸੀਂ ਫਿਰ ਡਰਾਈਵ ਕਰਕੇ ਆ ਜਾਓ। ਤੁਸੀਂ ਡਿਪੋਜ਼ਿਟ ਭੇਜਤਾ, ਓਬਵੀਅਸਲੀ ਐਡ ਚੱਲ ਗਈ। ਫਿਰ ਐਸੇ ਇਹੋ ਜਿਹੇ ਡਿਪੋਜ਼ਿਟ ਇਹਨਾਂ ਨੇ ਕਾਫੀ ਕਮਿਊਨਿਟੀ ਮੈਂਬਰਸ ਤੋਂ ਲਏ ਹੁੰਦੇ ਨੇ। ਦੂਜੀ ਗੱਲ ਆਉਂਦੀ ਹੈ ਕਿ ਤੁਹਾਨੂੰ ਪ੍ਰੋਡਕਟ ਦਿਖਾਉਣਾ। ਤੁਸੀਂ ਅਗਰ ਕਹੋਗੇ ਕਿ ਸਾਨੂੰ ਦਿਖਾਓ ਕਿ ਪੈਕੇਜਿੰਗ 'ਚ ਹੈਗਾ, ਜਿਹੜੇ ਅੱਜ ਕੱਲ੍ਹ ਡੱਬੇ ਆਉਂਦੇ ਨੇ ਉਹਨਾਂ ਨੂੰ ਪੈਕੇਜ ਕਰਨਾ, ਜਿੱਦਾਂ ਐਪਲ ਦੇ ਕੋਈ ਪ੍ਰੋਡਕਟ ਹੋ ਗਏ, ਸੈਮਸੰਗ ਦੇ ਹੋ ਗਏ, ਉਹਨੂੰ ਪੈਕੇਜ ਕਰਨਾ ਕਾਫੀ ਤਰੀਕੇ ਹੁੰਦੇ ਨੇ, ਐਕਸਪਰਟਸ ਹੁੰਦੇ ਨੇ ਇਸ ਫੀਲਡ 'ਚ। ਅਤੇ ਉਹਨਾਂ ਨੇ ਤੁਹਾਨੂੰ ਡੱਬਾ ਦਿਖਾਉਣਾ, ਦੈਟ ਲੁੱਕਸ, ਤੁਸੀਂ ਫਿਜ਼ੀਕਲੀ ਦੇਖੋਗੇ ਕਿ ਬਹੁਤ ਵਧੀਆ ਪੈਕੇਜਡ ਹੈਗਾ, ਪਰ ਅੰਦਰ ਜਾਂ ਤਾਂ ਕੋਈ ਹੋਰ ਹੀ ਚੀਜ਼ ਕੋਈ ਹੁੰਦੀ ਹੈ, ਫੋਨ ਦੀ ਜਗ੍ਹਾ ਕੋਈ ਹੈਵੀ ਕੋਈ ਚੀਜ਼ ਹੁੰਦੀ ਹੈ ਤਾਂ ਕਿ ਲੱਗੇ ਕਿ ਫੋਨ ਹੈਗਾ। ਸੋ ਦੈਟਸ ਅਨਦਰ ਸਕੈਮ। ਵੀ ਆਲਸੋ ਫਾਈਂਡ ਕਿ
ਜਿਹੜੇ ਰੈਂਟਲ ਫੇਸਬੁੱਕ ਤੇ ਰੈਂਟ ਤੇ ਕਰਦੇ ਨੇ ਸੇਮ ਗੱਲ ਹੋ ਗਈ ਡਿਪੋਜ਼ਿਟ ਭੇਜ ਦਿਓ ਜਾਂ ਕੋਈ ਕਾਲ ਜਿਹੜੇ ਰੈਂਟ ਤੇ ਲਾ ਰਹੇ ਨੇ ਆਪਣੇ ਓਨ ਅਪਾਰਟਮੈਂਟਸ ਉਹਨਾਂ ਨੂੰ ਫੋਨ ਕਾਲ ਆਉਗੀ ਮੈਂ ਫੋਰਟ ਮੈਕਮਰੀ 'ਚ ਰਹਿ ਰਿਹਾ ਬਟ ਮੈਂ ਇੰਟਰਸਟਿਡ ਹੈਗਾ ਮੈਂ ਤੁਹਾਨੂੰ ਇੰਨੇ ਪੈਸੇ ਭੇਜਦਾ ਫਿਰ ਤੁਸੀਂ ਜਿੰਨੇ ਰਿਮਾਈਂਡਰ ਹੋਣਗੇ ਮੈਂ ਤੁਹਾਨੂੰ ਅਗਰ $1000 ਦਾ ਕਿਰਾਇਆ ਤੁਹਾਡਾ ਮੈਂ ਤੁਹਾਨੂੰ $2000 ਭੇਜਾਂਗਾ $1000 ਮੈਨੂੰ ਵਾਪਸ ਭੇਜ ਦਿਓ $1000 ਤੁਸੀਂ ਰੱਖ ਲਿਓ ਐਜ਼ ਅ ਡਿਪੋਜ਼ਿਟ ਤੁਸੀਂ ਰੱਖ ਲੈਂਦੇ ਹੋ ਫਿਰ ਪਤਾ ਲੱਗਦਾ ਜਿਹੜੇ 2000 ਭੇਜੇ ਵਾਜ਼ਨਟ ਲੈਜਿਟਿਮੇਟ ਟ੍ਰਾਂਸਫਰ ਐਨੀਵੇਜ਼ ਉਹ ਬੈਂਕ ਨੇ ਫਿਰ ਤੁਹਾਡਾ ਕੈਂਸਲ ਕਰਤਾ ਸੋ ਯੂ ਆਰ ਆਊਟ ਆਫ ਦੋਸ $2000 ਐਜ਼ ਵੈਲ ਰਾਈਟ ਸੋ ਇਹ ਕਾਫੀ ਇਹੋ ਜਿਹੇ ਸਕੈਮਸ ਹੁੰਦੇ ਨੇ ਦੈਟਸ ਵਾਈ ਕੈਲਗਰੀ ਪੁਲਿਸ ਆਪਾਂ ਆਲਵੇਜ਼ ਰეკਮੈਂਡ ਕਰਦੇ ਕਿ ਅਗਰ ਤੁਸੀਂ ਕੁਝ ਆਨਲਾਈਨ ਚੀਜ਼ ਖਰੀਦਣੀ ਹੋਵੇ ਜਿਹੜੀ ਫਿਜ਼ੀਕਲ ਪ੍ਰੋਡਕਟ ਹੋਵੇ ਪਹਿਲੀ ਗੱਲ ਤੇ ਫਿਜ਼ੀਕਲੀ ਉਹਨਾਂ ਨੂੰ ਮਿਲੋ ਕੱਲੇ ਨਾ ਮਿਲੋ ਕਰਾਊਡਡ ਏਰੀਆ 'ਚ ਮਿਲੋ ਬੈਸਟ ਇਹੀ ਹੋਗੀ ਕਿ ਸਾਡੇ ਪੁਲਿਸ ਸਟੇਸ਼ਨ ਆ ਕੇ ਮਿਲੋ ਕਿਉਂਕਿ ਸਾਡੀ ਜਿਹੜਾ ਫੰਡ ਕਾਊਂਟਰ ਹੁੰਦਾ ਉਹ ਤੁਹਾਡੇ ਲਈ ਹੀ ਹੈਗਾ ਫॉर द ਕਮਿਊਨਿਟੀ ਕਿ ਅਗਰ ਕੋਈ transaction ਤੁਸੀਂ ਕਰਨੀ ਹੋਏ ਉੱਥੇ ਆ ਕੇ ਪੁਲਿਸ ਦੀ ਸੇਫਟੀ 'ਚ ਤੁਸੀਂ transaction ਕਰ ਸਕਦੇ ਹੋ Okay. Another important thing we want to learn today is, Sergeant Wilshire, when it comes to insurance policies or the plans you want to have for yourself or for your family, for your house, whatever, those we try to search on the Google, we explore on the search engines, and we don't know which one is genuine, which one is legit, but we just want to see that this has got the lowest price for me, let's go for this one. Yeah. And after time, after a period of maybe a year or so, then you get to know, oh, I have been sending my money to somebody who was fraudulent. There's nothing like that. It was just a fake website. Yeah. And this does happen. And there is the Alberta Securities Commission and also the Insurance Association of Canada. Both have a website that you can actually check out. Are these people actually qualified and certified insurance agents? Are they actually registered insurance companies as well? So there is a way that you can look on there. I believe the Better Business Bureau also has information on there as well. So you can go on those sites and you can research and you can actually find. So yeah, you can find a good deal and then do your second search. Is the person offering me a good deal legitimate? ਮੈਂ ਇਹ ਪੁੱਛਿਆ ਉਹਨਾਂ ਨੂੰ ਕਿ ਇੰਸ਼ੋਰੈਂਸ ਦੇ ਸੰਬੰਧ ਦੇ ਵਿੱਚ ਵੀ ਕਈ ਵਾਰੀ ਅਸੀਂ ਠੱਗੇ ਜਾਂਦੇ ਆ ਸਾਨੂੰ ਲੱਗਦਾ ਇੱਥੇ ਲੋ ਪ੍ਰੀਮੀਅਮ ਦੇਣਾ ਪੈਣਾ ਆ ਕਵਰੇਜ ਵਧੀਆ ਮਿਲ ਰਹੀ ਹੈ ਕਿਉਂਕਿ ਅਸੀਂ ਆਪ ਵੈਬਸਾਈਟ 'ਤੇ ਜਾ ਕੇ ਲੱਭਣ ਦੀ ਕੋਸ਼ਿਸ਼ ਕੀਤੀ ਸਰਚ ਕੀਤੀ ਅਤੇ ਜਿੱਥੇ ਸਾਨੂੰ ਸਸਤਾ ਰੇਟ ਮਿਲਿਆ ਅਸੀਂ ਉੱਥੇ ਯੈਸ ਕਰਤੀ ਉਹ ਕਹਿੰਦੇ ਕਿ ਐਲਬਰਟਾ ਦੇ ਵਿੱਚ ਵੀ ਔਰ ਕੈਨੇਡਾ ਵਾਈਡ ਵੀ ਅਜਿਹੀਆਂ ਸੰਸਥਾਵਾਂ ਨੇ ਜਿਨ੍ਹਾਂ ਦੇ ਵਾਸਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਇਹ ਫੇਕ ਵੈਬਸਾਈਟ ਤਾਂ ਨਹੀਂ ਹੈਗੀ ਤੁਸੀਂ ਰਣਬੀਰ ਜੀ ਇਹਦੇ ਬਾਰੇ ਥੋੜ੍ਹਾ ਐਲੈਬੋਰੇਟ ਕਰਨਾ ਚਾਹੋਗੇ ਬਿਲਕੁਲ ਜੀ ਸੋ ਜਿਹੜਾ ਜਿਹੜੇ ਵੀ ਇੰਸ਼ੋਰੈਂਸ ਪ੍ਰੋਡਕਟ ਵੇਚਦੇ ਨੇ ਦੇ ਆਰ ਆਲ ਰਜਿਸਟਰਡ ਉਹਨਾਂ ਦੇ ਨਾਂ ਸਾਰੇ ਹੁੰਦੇ ਨੇ ਕੰਪਨੀਜ਼ ਦੇ ਨਾਂ ਹੁੰਦੇ ਨੇ ਜਿਹੜੀ ਆਲ ਦ ਕੰਪਨੀਜ਼ ਹੈਗੀਆਂ ਤੁਸੀਂ ਜਿਹੜੇ ਸਰਜਨ ਵਿਲਸ਼ਨ ਨੇ ਜਿਹੜੀ ਵੈਬਸਾਈਟਸ ਦਾ ਸੀ ਤੁਸੀਂ ਉਹਦੇ 'ਚ ਜਾ ਕੇ ਉਹਨਾਂ ਨੂੰ ਚੈੱਕ ਕਰ ਸਕਦੇ ਕਿ ਇਹ ਲੈਜਿਟੀਮੇਟ ਕੰਪਨੀ ਹੈ ਕਿ ਨਹੀਂ ਅਗਰ ਤੁਹਾਨੂੰ ਜ਼ਿਆਦਾ ਹੀ ਕੋਈ ਡਾਊਟ ਹੈਗਾ ਤੁਸੀਂ ਆਪਣੇ ਭਾਈਚਾਰੇ 'ਚ ਕਿੰਨੇ ਆਪਣੇ ਇੰਸ਼ੋਰੈਂਸ ਪ੍ਰੋਫੈਸ਼ਨਲਸ ਹੈ ਦੇ ਕੈਨ ਆਲਸੋ ਟੈਲ ਯੂ ਕਿ ਹਾਂ ਇਹਨਾਂ ਨੇ ਇਹਨਾਂ ਦੇ ਬਾਰੇ ਕਦੀ ਸੁਣਿਆ ਉਹਨਾਂ ਦੀ ਇਨਫੋਰਮੇਸ਼ਨ ਵੀ ਦੇ ਸਕਦੇ ਨੇ ਡੈਫੀਨਿਟਲੀ ਡੂ ਦੈਟ ਐਂਡ ਜਦੋਂ ਅਗਰ ਤੁਹਾਨੂੰ ਲੱਗਦਾ ਕਿ ਮੈਂ ਕਿਸੇ ਨਾਲ ਫੋਨ 'ਤੇ ਗੱਲ ਕੀਤੀ ਹੈ ਅਤੇ ਹਾਂ ਬਈ ਸੱਚ ਗੱਲ ਹੋਣੀ ਦੈਟਸ ਨਾਟ ਨੈਸੈਸਰੀ ਕਿਉਂਕਿ ਵੀ ਆਲ ਨੋ ਸਕੈਮਸ ਫੋਨ 'ਤੇ ਵੀ ਹੁੰਦੇ ਨੇ ਸੋ ਦੈਟ ਹੈਜ਼ ਟੂ ਬੀ ਅ ਕੰਪਨੀ ਜਿਹੜੇ ਨਾਲ ਜਿਹਦੀ ਡੀਲਿੰਗਸ ਕਿਸੇ ਨੇ ਕੀਤੀ ਹੋਏ ਫੋਰ ਐਗਜ਼ਾਮਪਲ ਅਗਰ ਤੁਹਾਡੇ ਰਿਸ਼ਤੇਦਾਰੀ 'ਚ ਫਰੈਂਡਸ ਨੇ ਅਗਰ ਡੀਲ ਕੀਤਾ ਦੈਨ ਯੈਸ ਇਟਸ ਅ ਸੇਫ ਬੈਟ ਬਟ ਜਿੱਦਾਂ ਆਪਾਂ ਗੱਲ ਕਰ ਰਹੇ ਸੀ ਜਦੋਂ ਆਪਣੇ ਹੇਲ ਦੀ ਇਸ਼ੂ ਆਈ ਸੀ ਕੈਲਗਰੀ 'ਚ ਅਤੇ ਕਾਫੀ ਘਰ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਹੋਮ ਓਨਰਸ ਸੀਗੇ ਜਿਨ੍ਹਾਂ ਨੂੰ ਲੱਗਦਾ ਸੀ ਇੰਸ਼ੋਰੈਂਸ ਹੈਗੀ ਆ ਬਟ ਐਂਡਡ ਅਪ ਬੀਇੰਗ fraud insurance. So ਕਾਫੀ ਇਹੋ ਜਿਹੇ issues cases ਆਈ ਸੀਗੇ so yes group of people can also be defrauded we have to be very careful with these things so those websites are really good resource. Those scams which involves like you get a message that there was a traffic ticket issued on you there might be a parking violation that has been done. Would you elaborate on that? Yeah, this is these ones are mainly targeted at the younger generation because it's usually a click and the younger generation will click on links quite rapidly. And yeah, it's just another scam where they're trying to get you to act quickly. And because you'll see it say, oh, this is a parking. I know with the traffic ticket, it says that you'll lose your license if you don't click on this. So immediately for a lot of young people, they need their license for work. So they'll immediately click on that link and that will lead them to what looks like a very official site. They'll put in their details. And what's worse is as soon as they've put in their bank details and how they're going to pay, they'll set that it's for this amount.
but the site is fixed to add zeros onto whatever you put in there until they can get the maximum amount from your card. And so it's always avoid anything that asks you to click on a link and you don't remember it. Don't click on the link. It's as simple as that. If you have had a parking ticket or you've had a speeding ticket, we will send you a letter with a little picture telling you that this is where we caught you. And so wait for the letter. We do not send text messages out or emails on those things. So just be aware of that. If you do receive a text, it's not from anybody in the Calgary Parking Authority or from the police because we don't do that. We always send letters. ਸਾਨੂੰ ਪੁਲਿਸ ਆਫੀਸਰ ਨੇ ਦੱਸਿਆ ਕਿ ਕਦੇ ਵੀ ਅਸੀਂ ਟੈਕਸਟ ਮੈਸੇजेस ਨਹੀਂ ਕਰਦੇ ਹਾਂ। ਜੇ ਤੁਹਾਨੂੰ ਕੋਈ ਪਾਰਕਿੰਗ ਟਿਕਟ ਇਸ਼ੂ ਹੋਈ ਵੀ ਹੋਵੇ ਉਹ ਦੇਖ ਕੇ ਘਬਰਾਉਣਾ ਨਹੀਂ, ਕਹਿੰਦੇ ਅਸੀਂ ਲੈਟਰ ਭੇਜੀ ਦੀ ਹੈ, ਤੁਹਾਨੂੰ ਮੇਲ ਦੇ ਵਿੱਚ ਆਏਗੀ। ਔਰ ਜੇ ਸਪੀਡਿੰਗ ਟਿਕਟ ਵੀ ਹੈਗੀ ਉਹਦੀ ਤਸਵੀਰ ਤੁਹਾਡੀ ਆਉਂਦੀ ਆ ਜਦੋਂ ਤੁਸੀਂ ਚਿੱਠੀ ਰਿਸੀਵ ਕਰਦੇ ਹੋ। ਪਰ ਟੈਕਸਟ ਮੈਸੇਜ ਕਿ ਤੁਸੀਂ ਹੁਣ ਪੇ ਕਰ ਦਿਓ ਇਸ ਲਿੰਕ ਨੂੰ ਕਲਿੱਕ ਕਰਕੇ, ਅਜਿਹਾ ਕਦੇ ਵੀ ਨਹੀਂ ਕਰਦੇ। ਕਹਿੰਦੇ ਬਹੁਤੇ ਕਰਕੇ ਇਹ ਨੌਜਵਾਨਾਂ ਨੂੰ ਟਾਰਗੇਟ ਕਰਦੇ ਕਿਉਂਕਿ ਉਹ ਚਾਹੁੰਦੇ ਹੁੰਦੇ ਆ ਕਿ ਸਾਡਾ ਲਾਇਸੈਂਸ ਨਾ ਚਲਾ ਜਾਏ, ਸਾਨੂੰ ਕੰਮ ਲਈ ਗੱਡੀ ਚਾਹੀਦੀ ਹੈ, ਅਤੇ ਇਸ ਕਰਕੇ ਉਹ ਫਟਾਫਟ ਲਿੰਕ 'ਤੇ ਜਾ ਕੇ ਉਹ ਦੇਖਦੇ ਆ। ਜਦੋਂ ਤਾਂ ਲੱਗਦਾ ਹੈ ਕਿ ਉੱਦਾਂ ਦੀ ਵੀ ਵੈਬਸਾਈਟ ਹੈ ਉਹਨਾਂ ਦੀ ਹੀ ਹੋਣੀ ਹੈ, ਪਰ ਉਹ ਕਲੋਨ ਕੀਤੀਆਂ ਹੁੰਦੀਆਂ, ਕਾਪੀ ਕੀਤੀਆਂ ਗਈਆਂ ਵੈਬਸਾਈਟਸ ਹੁੰਦੀਆਂ। ਸਿਮਿਲਰ ਮੈਸੇਜ ਵੀ ਗੌਟ from our reception team. We got a phone call from a person listening to us right now, mentioned that works for Uber Eats. Same message he got from, apparently it was Uber Eats calling the person to give the information. Yeah, and they do have, a lot of these scammers will have that cloning technology that they can actually clone the number so it looks like it's from Uber Eats. A lot of these scam calls that come, you'll notice that it's usually a local number. And you're thinking, it could be local. I spoke to one lady who had her own phone number appear. Number. It was her own phone number. So they have the technology to be able to clone the numbers and make the phone believe that this is a call from, so like Uber Eats or from BMO or things like that. Yes. Just don't trust it. I would say if you get any of those calls and I would say immediately, if there's urgency or threats in there, just cancel the call and then you call the number that you know belongs to either your bosses at Uber Eats or your bank. Right. Contact your bank from the statements they send you or what's on the bank website. Go to there. Don't rely on any links or anything like that. Sounds good. Hanji. ਐਂਡ ਆਪਾਂ ਦੇਖ ਰਹੇ ਹਾਂ ਕਿ ਟੈਕਨੋਲੋਜੀ, ਜਿੱਦਾਂ ਆਪਾਂ ਜ਼ਿਆਦਾ ਟੈਕਨੋਲੋਜੀ 'ਤੇ ਯੂਜ਼ ਟੂ ਹੋ ਜਾਂਦੇ ਆ। ਇਹ ਜਿਹੜੇ ਔਰਗਨਾਈਜ਼ਡ ਕ੍ਰਾਈਮ ਰਿੰਗਸ ਨੇ, these are the ones that are using this fake cloning or spoofing technology, ਜਿੱਥੇ ਤੁਹਾਨੂੰ ਲੱਗ ਰਿਹਾ ਕਿ ਤੁਹਾਡਾ ਹੀ ਨੰਬਰ ਕਿਸੇ ਹੋਰ ਲੈਜਿਟੀਮੇਟ ਨੰਬਰ ਹੋਊਗਾ। ਇਹੋ ਜਿਹੀ ਚੀਜ਼ਾਂ ਹੈਗੀਆਂ। ਕਦੀ ਕਦੀ ਤਾਂ ਤੁਹਾਨੂੰ ਅਸੀਂ ਕਾਫੀ ਵਾਰੀ ਸੁਣਿਆ ਕਿ CBSA ਦਾ ਹੀ ਫ਼ੋਨ ਨੰਬਰ ਯੂਜ਼ ਕਰਕੇ ਕਿਸੇ ਨੂੰ ਕਾਲ ਕਰਨਾ ਕਿ ਵੀ ਆਰ ਫਰੋਮ ਇਮੀਗ੍ਰੇਸ਼ਨ, ਕਿ ਇਹੋ ਜਿਹੀ ਗੱਲ ਕਰਨੀ। ਸੋ ਟੈਕਨੋਲੋਜੀ ਹੈਜ਼ ਇਨਕਰੀਜ਼ਡ, ਅਤੇ ਇਹ ਜਿਹੜੇ ਔਰਗਨਾਈਜ਼ਡ ਕ੍ਰਾਈਮ ਦੇ ਗਰੁੱਪ ਨੇ ਇਹ ਕਾਫੀ ਪੈਸੇ ਖਰਚ ਕਰਦੇ ਨੇ ਇਹ ਚੀਜ਼ਾਂ, ਸੋ ਦੈਟ ਦੇ ਕੈਨ ਗੈਟ ਮਿਲੀਅਨਸ ਐਂਡ ਹੰਡਰਡਸ ਆਫ ਮਿਲੀਅਨਸ ਆਫ ਡਾਲਰਸ। ਕਿਉਂਕਿ ਇਹਨਾਂ ਨੇ ਬਸ ਇਹ ਜਿਹੜਾ ਸਕੈਮ ਹੈਗਾ ਥੋੜ੍ਹੇ ਦੇਰ ਲਈ ਰਨ ਕਰਨਾ, ਮੇ ਬੀ 2-3 ਸਾਲ ਲਈ ਰਨ ਕਰਨਾ। ਆਫਟਰ ਦੈਟ ਦੇ ਵਿਲ ਗੋ ਟੂ ਅ ਨੈਕਸਟ ਸਕੈਮ, ਨਵੇਂ ਸਕੈਮ ਨੂੰ ਲੱਭਣਗੇ। ਜਸਟ ਉਹਨਾਂ ਨੇ ਰਣਵੀਰ ਜੀ ਮੈਨਸ਼ਨ ਕੀਤਾ ਕਿ ਜਿਵੇਂ ਐਮਾਜ਼ਨ ਪਾਰਸਲ ਆਇਆ ਜੋਬਸ ਲਈ ਜਾਂ ਇੱਦਾਂ ਦੇ ਮੈਸੇजेस, ਲੈਟਸ ਚੈਟ, ਮੀਟ ਸਮਵੇਅਰ, ਜਾਂ ਬਾਰਡਰ ਕ੍ਰਾਸ ਕਰ ਤੁਹਾਡੀ ID ਇਸਤੇਮਾਲ ਕਰਕੇ ਕਈ ਲੋਕ ਕਰਦੇ ਆ, ਉਹ ਵੀ ਫਰੋਡ ਹੈ। ਕਹਿੰਦੇ ਕਿ ਮੈਨੂੰ ਅਜਿਹੇ ਫੋਨ ਕਾਲ ਜਾਂ ਮੈਸੇजेस ਆਉਂਦੇ ਆ ਤਾਂ ਮੈਂ ਬਲੌਕ ਕਰ ਦੇਣਾ ਐਂਡ ਆਈ ਰਿਪੋਰਟ ਦੈਮ। ਮੈਨੂੰ ਆਪਣੇ ਪੁਲਿਸ ਫੋਨ 'ਤੇ ਇਹੋ ਜਿਹੇ ਕਾਲਸ ਆਉਂਦੀ ਆ। ਮੈਂ ਵੀ ਸੇ ਆਈ ਡੂ ਦ ਸੇਮ ਥਿੰਗ। ਵੀ ਓਬਵੀਅਸਲੀ ਰਿਪੋਰਟ ਦੈਮ ਫਰਸਟ ਐਂਡ ਦੈਨ ਬਲੌਕ ਦੈਮ ਐਜ਼ ਵੈਲ। ਅਤੇ ਬਲੌਕ ਜ਼ਰੂਰ ਕਰਿਓ ਕਿਉਂਕਿ ਅਗਰ ਤੁਸੀਂ ਬਲੌਕ ਨਹੀਂ ਕਰਦੇ ਦੇਰ ਇਜ਼ ਚਾਂਸਿਸ ਕਿ ਉਹਨਾਂ ਨੇ ਤੁਹਾਡੇ ਉੱਤੇ ਟਰਾਈ ਕਰੀ ਜਾਣੀ ਹੈ। ਸੋ ਮੇਕ ਸ਼ੋਰ ਯੂ ਬਲੌਕ ਆਲ ਦ ਨੰਬਰਸ ਐਜ਼ ਵੈਲ। ਨਾਲੇ ਜਿਵੇਂ ਸਰਜਨ ਵਿਲਸ਼ਨ ਨੇ ਕਿਹਾ ਹੈ, ਕਹਿੰਦੇ ਕਿ ਤੁਸੀਂ ਜਦੋਂ ਤੁਹਾਡੇ ਮਗਰ ਹੀ ਪੈ ਗਏ ਫੋਨ ਦੇ ਉੱਤੇ, ਤੁਸੀਂ ਐਂ ਕਰੋ ਅਰਜੈਂਸੀ ਹੈ, ਥ੍ਰੈਟਨ ਕਰ ਰਹੇ ਆ, ਕਹਿੰਦੇ ਤੁਸੀਂ ਉਹ ਫੋਨ ਕੱਟ ਦਿਓ। ਫਿਰ ਜਿੱਦਾਂ ਹੁਣੇ ਆਪਾਂ ਐਗਜ਼ਾਮਪਲ ਦਿੱਤੀ, ਉਹ ਸਾਡੇ ਸਿਆਣੇ ਲਿਸਨਰ ਨੇ ਕਹਿੰਦੇ ਉਹ ਊਬਰ ਈਟਸ ਨੂੰ ਮੈਂ ਆਪਣੀ ਵਾਲੀ ਨੰਬਰ ਤੋਂ ਫੋਨ ਕੀਤਾ ਔਰ ਫਿਰ ਮੈਨੂੰ ਪਤਾ ਚੱਲਿਆ ਕੰਪਨੀ ਕਹਿੰਦੀ ਅਸੀਂ ਅਜਿਹਾ ਕੋਈ ਵੀ ਤੁਹਾਨੂੰ ਕੰਟੈਕਟ ਨਹੀਂ ਕੀਤਾ, ਨਾ ਤੁਹਾਨੂੰ ਫੋਨ ਕੀਤਾ। ਅਤੇ ਕਹਿੰਦੇ ਮੈਂ ਬਚਾਅ ਹੋ ਗਿਆ, ਪਰ ਹੋ ਸਕਦਾ ਕੋਈ ਫਸ ਜਾਵੇ ਦੇਖ ਕੇ ਕਿ ਅੱਛਾ ਮੇਰੀ ਕੰਪਨੀ ਤੋਂ ਹੀ ਫੋਨ ਆਇਆ ਲੱਗਦਾ ਮੈਨੂੰ।
ਬਿਲਕੁਲ ਜੀ ਐਂਡ ਇਹਦਾ ਸਾਰਾ ਜਿਹੜੀ ਆਪਾਂ ਗੱਲ ਕਰ ਰਹੇ ਇਹਦਾ ਨਤੀਜਾ ਇਹੀ ਆ ਜਦੋਂ ਵੀ ਪੈਸਿਆਂ ਦੀ ਗੱਲ ਹੁੰਦੀ ਆ ਈਦਰ ਔਨ ਦ ਫੋਨ ਔਰ ਦ ਇੰਟਰਨੈਟ ਔਰ ਕੋਈ ਗੱਲ ਵੀ ਕਰ ਰਿਹਾ ਆਲਵੇਜ਼ ਵੈਰੀਫਾਈ ਸੋ ਆਈ ਥਿੰਕ ਦੈਟਸ ਵਨ ਆਫ ਦ ਮੇਨ ਗੋਲਸ ਫॉर ਟੁਡੇ ਕਿ ਅਗਰ ਪੈਸਿਆਂ ਦੀ ਗੱਲ ਹੋ ਰਹੀ ਹੈ ਜਿੱਥੇ ਤੁਹਾਡੇ ਤੋਂ ਕੋਈ ਪੈਸੇ ਮੰਗ ਰਿਹਾ ਵੈਰੀਫਾਈ ਕਰੋ ਜਿੱਦਾਂ ਸਾਜਨ ਵਿਲਸਰ ਨੇ ਕਿਹਾ ਯੂ ਕੈਨ ਹੈਂਗ ਅਪ ਐਂਡ ਦੈਨ ਕਾਲ ਫੈਮਿਲੀ ਮੈਂਬਰ ਔਰ ਹੂਐਵਰ ਇਟ ਇਜ਼ ਵੈਰੀਫਾਈ ਕਰ ਸਕਦੇ ਹੋ ਬੈਂਕ ਨੂੰ ਫੋਨ ਕਰਕੇ ਵੈਰੀਫਾਈ ਕਰ ਲਓ ਇੰਸ਼ੋਰੈਂਸ ਜਿਹੜੇ ਆਪਾਂ ਵੈਬਸਾਈਟਸ ਦੀ ਗੱਲ ਕੀਤੀ ਉੱਥੇ ਕਰਕੇ ਵੈਰੀਫਾਈ ਕਰ ਲਓ ਸੋ ਮੇਕ ਸ਼ੋਰ ਯੂ ਡੂ ਆਲ ਥੀਸ ਸਟੈਪਸ ਜਿਹੜੇ ਇਹ ਸਟੈਪਸ ਚੱਕਦੇ ਵੀ ਨੇ ਕਾਫੀ ਗੁੱਡ ਕੇਸਿਸ ਵੀ ਆਉਂਦੇ ਨੇ ਜਿੱਥੇ ਆਲਮੋਸਟ ਹੋ ਹੀ ਗਿਆ ਸੀ ਸਕੈਮ ਬਟ ਦੇ ਰਿਅਲਾਈਜ਼ ਦੈਟ ਦਿਸ ਵਾਜ਼ ਅ ਸਕੈਮ ਜਿੱਦਾਂ ਆਪਾਂ ਗੱਲ ਕਰ ਰਹੇ ਸੀ ਸੋ ਇਟ ਵਿਲ ਹੈਪਨ ਇਟ ਵਿਲ ਕੰਟੀਨਿਊ ਹੈਪਨਿੰਗ ਬਟ ਸਾਨੂੰ ਸਮਝਦਾਰ ਹੋਣ ਦੀ ਲੋੜ ਆ ਜੀ ਔਰ ਇੱਕ ਬੜੀ ਸੋਹਣੀ ਗੱਲ ਕਿ ਜੇ ਫੈਮਿਲੀ ਹੈ ਤਾਂ ਉਹ ਇੱਕ ਕੋਡ ਬਣਾ ਲਏ ਆਪਣਾ ਹੁਣ ਪਤਾ ਹੈ ਕਿ ਦੁਨੀਆ ਦੇ ਵਿੱਚ ਇਹ ਸਭ ਕੁਝ ਚੱਲੀ ਜਾਂਦਾ ਹੈ ਤੇ ਤੁਹਾਡੇ ਬੱਚੇ ਦਾ ਨਾਂ ਲੈ ਕੇ ਤੁਹਾਡੇ ਗ੍ਰੈਂਡ ਪੇਰੈਂਟ ਦਾ ਨਾਂ ਲੈ ਕੇ ਕੋਈ ਫੋਨ ਕਰੀ ਜਾਵੇ ਤੁਹਾਨੂੰ ਡਰਾਈ ਜਾਵੇ ਤੁਸੀਂ ਫਿਰ ਕੋਡ ਪੁੱਛੋ ਆਪਣਾ ਕੋਡ ਦੱਸੋ ਫੈਮਿਲੀ ਕੋਡ ਰੱਖ ਲਓ ਆਪਣਾ ਕੋਡ ਰੱਖ ਲਓ ਹਾਂਜੀ ਐਂਡ ਕੀਪ ਚੇਂਜਿੰਗ ਦੈਟ ਕੋਡ ਐਜ਼ ਵੈਲ ਇੱਕ ਮਹੀਨੇ ਇੱਕ ਕੋਡ ਰੱਖ ਲਿਆ ਦੂਜੇ ਮਹੀਨੇ ਦੂਜਾ ਕੋਡ ਰੱਖ ਲਿਆ ਤੇ ਚੇਂਜ ਵੀ ਕਰੀ ਜਾਓ ਆਪਣੇ ਕੋਡ ਸੇਫਟੀ ਕੋਡ ਨੂੰ ਆਪਾਂ ਕਹਿ ਸਕਦੇ ਸੋ ਮੇਕ ਸ਼ੋਰ ਯੂ ਹੈਵ ਦੈਟ ਸੇਫਟੀ ਕੋਡ ਕਿਉਂਕਿ ਕਦੀ ਕਦੀ ਬੱਚੇ ਵੀ ਫੋਨ ਕਰਨਗੇ ਪੇਰੈਂਟਸ ਨੂੰ ਕਿ ਮੇਰੇ ਨਾਲ ਇਹ ਹੋ ਗਈ ਮੇਰੇ ਨਾਲ ਇਹ ਹੋ ਗਿਆ ਮੇਕ ਸ਼ੋਰ ਯੂ ਹੈਵ ਦੈਟ ਸੇਫਟੀ ਕੋਡ ਵਰਡ ਵੀ ਹੋਏ ਜੋ ਵੀ ਹੋਏ ਤੁਹਾਡਾ ਆਲਵੇਜ਼ ਪੰਜਾਬੀ 'ਚ ਹੋਏ ਜਿਹੜੀ ਵੀ ਲੈਂਗੁਏਜ ਹੋਏ Right. Finally, what would you like to say, Sergeant Wiltshire? Finally, I'd like to say just as individuals, we can obviously get very frightened about this, but if we educate ourselves, we can actually protect ourselves from fraud and we don't need to fear it. It's something that we can beat. And if it does happen to us, please don't be embarrassed. Report it to the police so that we can actually take some action and hopefully track down these fraudsters. Thank you so much. Hanji. And same ਚੀਜ਼ ਜਿਹੜੀ ਸਾਜਨ ਨੇ ਕਹੀ ਮੈਂ ਇਹ ਵੀ ਗੱਲ ਕਹੀ ਸੀ ਟੈਕਨੋਲੋਜੀ ਇਜ਼ ਇੰਕਰੀਜ਼ਿੰਗ ਸਪੈਸ਼ਲੀ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਕਿੰਨੀ ਅੱਜ ਕੱਲ੍ਹ ਤੇ ਵੀਡੀਓ ਇਹੋ ਜਿਹੀ ਬਣ ਰਹੀ ਮੇਰੀ ਵੀਡੀਓ ਕੋਈ ਬਣਾ ਸਕਦਾ ਬਟ ਆਈ ਐਮ ਨਾਟ ਐਕਚੁਅਲੀ ਦੇਅਰ ਇਨ ਦ ਵੀਡੀਓ ਸੋ ਇਹ ਚੀਜ਼ਾਂ ਹੋ ਰਹੀਆਂ ਵੀ ਹੈਵ ਟੂ ਬੀ ਵੈਰੀ ਸਮਾਰਟ ਆਪੇ ਜਿਹੜੇ ਵੀ ਸਟੈਪਸ ਆਪਾਂ ਚੱਕਣੇ ਸਮਝਦਾਰੀ ਨਾਲ ਚੱਕਣੇ ਐਂਡ ਦ ਇੰਪੋਰਟੈਂਟ ਵਰਡ ਫॉर ਟੁਡੇ ਇਜ਼ ਵੈਰੀਫਾਈ ਮੇਕ ਸ਼ੋਰ ਯੂ ਵੈਰੀਫਾਈ ਹੂ ਯੂ ਆਰ ਟਾਕਿੰਗ ਟੂ ਠੀਕ ਹੈ ਇਸ ਸੁਨੇਹੇ ਦੇ ਨਾਲ ਹੀ ਹੁਣ ਲੈਂਦੇ ਹਾਂ ਇਜਾਜ਼ਤ ਪ੍ਰੋਗਰਾਮ ਰੋਸ਼ਨੀ ਨੂੰ ਇੱਥੇ ਖਤਮ ਕਰਨ ਦੀ ਸਾਰੇ ਜਣੇ ਹੀ ਇਹਨਾਂ ਗੱਲਾਂ ਤੋਂ ਜਾਣਕਾਰੀ ਰੱਖਦਿਆਂ ਹੋਇਆਂ ਆਪਣੇ ਆਪ ਨੂੰ ਬਚਾਅ ਵਾਲੇ ਪੱਖ 'ਤੇ ਜ਼ਿਆਦਾ ਧਿਆਨ ਦਿਓ ਤਾਂ ਚੰਗੀ ਗੱਲ ਹੋਏਗੀ ਅਤੇ ਜੇਕਰ ਕੋਈ ਅਜਿਹਾ ਹਾਦਸਾ ਹੋ ਜਾਂਦਾ ਆ ਤਾਂ ਮੇਕ ਸ਼ੋਰ ਕਿ ਤੁਸੀਂ ਰਿਪੋਰਟ ਵੀ ਕਰੋ ਪੁਲਿਸ ਨੂੰ ਤੁਹਾਡਾ ਸਾਰਿਆਂ ਦਾ ਪ੍ਰੋਗਰਾਮ ਸੁਣਨ ਵਾਸਤੇ ਬਹੁਤ ਬਹੁਤ ਧੰਨਵਾਦ